यस अस्सलाम वालेकुम जी एंड प्यार परी आदाब एंड सत श्री अकाल। मैं हाँ तुहाडा अपना होस्ट बाबा जी और आ गया मैं ठा करके चार साल बाद उस ही जगह दे उत्ते। चार साल पहले जो मैं हाईलाइट करन लई जा रहा सा, किनू हाईलाइट कर रहा सी? गुरद्वारा श्री पहली पातशाही चवा बाबा गुरु नानक साहिब बाबा जी 1522 दे विच जदों जोगियां तो वापस आते हैं, चौथी उदासी तो वापस आते हैं, कटास राज तो वापस आते हैं, किहड़ी जगह पर आके बैठते हैं, असी उसे दे बारे गल करांगे। उही स्थान उही जगह जिहड़ी कि महाराजा रणजीत सिंह दे दौर दे विच उसारिया गया एक गुरद्वारा सी, लेकिन उन्हों दोबारा सही करके संगतां ने प्री पार्टीशन जदों तैयार किया सी और वो दे लागे निशान साहिब खूह की सेवा और बाकी जिहड़ी गुरद्वारे की तंजीनो राय सी या खूबसूरती सी। और इत्थे दा सब तो जड़े मज़ेदार चीज़ है सी कि बाबा जी जदों चौथी उदासी कट के वापस आ रहे सन, जोगियां दे नाल सिद्ध गोष्ठी करके थले उतरे जिस वेले, तो आके क्याम कित्थे कीता, ए पिछली बिल्डिंग विच इस जगह दे उत्ते आके ठहरे सन, इस जगह दे उत्ते आके बैठे सन, इत्थे तप अस्थान कीता उन्होंने। तप अस्थान दे दौरान या उत्थे उन्होंने जदों ज्ञान ध्यान विच बैठे तो रब वल्लों एक चश्मा जारी होया पाणी दा, उस चश्मे नूं अमृत कुंड कहा जाता है और अज तक 550 साल हो गए हैं वह अमृत कुंड अज भी जारी है, उस जगह तो अमृत अज भी फुट रहा है। और 47 तो पहले संगतां और उस तो पहले जो लाहौर दरबार बनिया 1799 तो लैके तो 1848 तक जिन्हों के खालसा राज कहा जाता है, और एक तवारीख के हवाले के नाल 1801 तो लैके 1838 तक टिल डैथ ऑफ महाराजा रणजीत सिंह शेरे पंजाब की मौत तक ऐसे अमृत कुंड का पानी जड़ा है लाहौर दरबार में जाता रहा, महाराजा यही अमृत चखता रहा टिल अपनी डैथ। फिर अगर होर तुसी अगर ए मुतलक कुंभ का मेला होवे, अगर विसाखी का मेला जुड़ना होवे, तो तमाम जगह के उत्ते गुरद्वारा श्री पहली पातशाही चवा बाबा गुरु नानक साहिब आउटस्ट्राइक्स ऑफ आ तलाकी गेट और आउटर बाउंड्रीज ऑफ नॉर्थ साइड रोहतास फोर्ट तहसील दीना और डिस्ट्रिक्ट जेलम। साढ़े नाल अज सफ़र ते साढ़े दोस्त आए हुए मियाँ मुहम्मद सुहेल साहब, ठीक है जी, यूके तो तशरीफ ले आए ने और काफ़ी सिख हैरीटेज दे विच काफ़ी इंट्रस्टिड ने, और जल्द असी एक तुहानू एक कहते ना कि वह आसमान उड़ते शुरलियाँ पटाके चलन गए, तो उस तरह ही वह शुरलियाँ पटाके लैके असी हाज़र होवांगे जिन्हां दे विच असी तुहानूं ऐसा खड़ाक करांगे कि शायद पहले संगतां नूं इंतज़ार होवेगा, खाली उस चीज़ का इंतज़ार होएगा किवें कि असी खालसा पंथ की वह हिस्टरी सामने लैके आवांगे जॉइंट एडवेंचर के अंदर, शायद कि पहले वह मैं खुद भी नहीं कर पाया, शायद अल्लाह ताला ने इन्हां नूं मेरी हैल्प वास्ते इस जगह दे उत्ते भेजा। और हुक्म कितों जारी होया? दरबार साहब करतारपुर तो। अगे तुसी फिर आप समझ लवो कि इन्ने वे घर तो आवाज़ आई हो, फिर तो मैं कहंगा कि अंबरी खड़ाक होना चाहिए जाके। तो आओ असी चलते हाँ गुरद्वारा साहिब जोड़ा 2015 जो आवाज चक्की सी, तो पूरी दुनिया भर दिया संगत जन उन्होंने अखा नाम हो गई सन, तो अज अपने अथरू पूंज लो, अज अपने हंजू पूंज लो मेरे भैनों तो भराओ, उस गुरद्वारा साहिब के जिहड़े ने तुहानू दर्शन कराउण लई जा रहे हैं जिथे बाबा गुरु नानक साहिब के पावन पवित्र पैर जिहड़े ने उस धरती नूं छूए ने। आओ चलते हाँ अगे तो फिर तुहानू दिखाने आ इत्थे ही ऐसे जगह दे उत्ते चलदे होए, मैं तुहानू याद होएगा ऐसे तरह का मैं पाया होया सी एक अपना सलूका जिहा, उहदे विच मैं तुहाडे नाल इंज चलदे चलदे गल कीती सी कि तारीख के पन्ने जिहड़े ने किन्नी वारी बदलदे ने। हुण तुसीं देखो ये जगह तकरीबन 70% जी रेनोवेट हो चुकी है, इनू बूहे लग चुके ने, एदियां बारियां लग चुकी ने, निशान साहब की जगह प्रिजर्व कर दी गई है, खूह जड़ा बन गया है खालसा पंथ जिस तरह के इतिहासिक गुरुद्वार जिमें मैं बजा बजा जिक्र करना हूँ वा जिथे भी खालसा पंथ ने गुरु घर का जोड़ा एक मुकाम खड़ा किया, एक जगह बनाई है, एक स्थान तैयार किया, उत्थे ही उत्थे जिथे जिथे भुखियां नूं खाना खिलाया जाता सी, भुखियां नूं रोटी वरताई जाती सी, लंगर वरताया जाता सी, उत्थे ही चिरिंद परिंद जानवरों के खाण पीन का भी बंदोबस्त किया जाता सी, यानी कि फल फ्रूट के बूटे लाए जाते सी। गुरुद्वारे ने उही परंपरा नूं बरकरार रखते हुए जिन्होंने कैनेडा की संगत ने जिहड़ी इस इहदी दुबारा तो कार सेवा शुरू की है, उस कार सेवा दे विच माल्टियां दे बाग भी लाए गए हैं। आओ जी।
ਲਓ ਜੀ ਗੱਲ ਹੈ ਜਿਹੜਾ ਕਿਹਾ ਜਾਂਦਾ ਕਿ ਰਹਿਣ ਖਾਲਸਾ ਦੇ ਨਿਸ਼ਾਨ ਝੂਲਦੇ, ਜਿੱਥੇ ਕਦੀ ਨਿਸ਼ਾਨ ਝੂਲਦੇ ਸੀ ਉਹ ਥੜਾ ਸਾਹਿਬ ਦੁਬਾਰਾ ਤੋਂ ਪ੍ਰਿਜ਼ਰਵ ਕਰ ਦਿੱਤਾ ਗਿਆ ਹੈ ਔਰ ਉਹਦੀ ਮੁਕੰਮਲ ਓਰੀਜਨਲ ਉਹੀ ਸ਼ੇਪ ਰੱਖੀ ਗਈ ਹੈ ਜਿਹੜੀ ਕਿ ਪ੍ਰੀ ਪਾਰਟੀਸ਼ਨ ਸੀਗੀ। ਇੱਥੇ ਹੁਣ ਜਲਦ ਨਿਸ਼ਾਨ ਸਾਹਿਬ ਜਿਹੜਾ ਉਹ ਲਾ ਦਿੱਤਾ ਜਾਏਗਾ, ਇਹਦੀ ਪ੍ਰਿਜ਼ਰਵਿੰਗ ਹੋ ਗਈ ਮੁਕੰਮਲ। ਨਾਲ ਹੀ ਖੂਹੀ ਹੈ, ਇਤਿਹਾਸਿਕ ਖੂਹ ਸੀ ਜਿਹੜਾ ਇਸ ਗੁਰੂ ਘਰ ਦਾ, ਜਿਹੜਾ ਕਿ ਸੰਗਤਾਂ ਨੇ ਉਸਾਰਿਆ ਸੀ, ਲੇਕਿਨ ਖੂਹ ਤਾਂ ਉਹਨਾਂ ਨਹੀਂ ਬਣਾਇਆ ਜਾਏਗਾ, ਲੇਕਿਨ ਇਹ ਕਿ ਉਹਦੇ ਨਿਸ਼ਾਨ ਨੂੰ ਜਿਹੜਾ ਹਿਸਟੋਰੀਕਲ ਪੁਆਇੰਟ ਆਫ ਵਿਊ ਦੇ ਨਾਲ ਅਸੀਂ ਬਿਲਕੁਲ ਪ੍ਰਿਜ਼ਰਵ ਹੁੰਦਾ ਦੇਖ ਰਹੇ ਹਾਂ ਔਰ ਇਸ ਜਗ੍ਹਾ ਦੇ ਉੱਤੇ ਉਹ ਸੇਵਾ ਵੀ ਕਰ ਦਿੱਤੀ ਗਈ ਹੈ। ਫਿਰ ਉਸ ਤੋਂ ਬਾਅਦ ਤੁਹਾਨੂੰ ਖਿੜਕੀਆਂ ਦਰਵਾਜ਼ਿਆਂ ਦੀ ਜਗ੍ਹਾ ਦੱਸੀ ਸੀ ਕਿ ਇਸ ਜਗ੍ਹਾ ਦੇ ਉੱਤੇ ਕੁਛ ਵੀ ਬਾਕੀ ਨਹੀਂ ਸੀ, ਹੁਣ ਤੁਸੀਂ ਦੇਖ ਲਓ ਬੂਹੇ ਬਾਰੀਆਂ ਗ੍ਰਿਲਾਂ ਜਿਹੜੀਆਂ ਨੇ ਉਹ ਲਾ ਦਿੱਤੀਆਂ ਗਈਆਂ ਨੇ। ਇਹ ਦੇਖੋ ਤੁਸੀਂ ਈਵਨ ਦੈਨ ਜਿਹੜਾ ਇਹ ਲੋਟਸ ਫਲਾਵਰ ਦੀ ਜਿਹੜੀ ਬੇਸ ਬਣੀ ਹੋਈ ਸੀ ਉਹ ਵੀ ਜਿਹੜੀ ਹੈ ਉਹ ਵੀ ਦੁਬਾਰਾ ਤੋਂ ਜਿਹੜੀ ਹੈ ਪ੍ਰਿਜ਼ਰਵ ਕਰ ਦਿੱਤੀ ਗਈ ਹੈ। ਐਂਟਰੈਂਸ ਜਿਹੜਾ ਮੇਨ ਡੋਰ ਹੈ ਉਹਨੂੰ ਬਕਾਇਦਾ ਤੌਰ 'ਤੇ ਅੰਦਰ ਐਲਮੀਨੀਅਮ ਦਾ ਦਰਵਾਜ਼ਾ ਲਾ ਕੇ, ਫਿਰ ਉਸ ਤੋਂ ਬਾਅਦ ਗ੍ਰਿਲ ਦਾ ਦਰਵਾਜ਼ਾ ਲਾ ਕੇ ਔਰ ਬਕਾਇਦਾ ਤੌਰ ਦੇ ਉੱਤੇ ਇੱਥੇ ਕੇਅਰ ਟੇਕਰ ਮੌਜੂਦ ਹੁੰਦਾ ਜਿਹਦੇ ਕੋਲ ਇਹਦੀ ਚਾਬੀ ਹੁੰਦੀ ਹੈ। ਜਦੋਂ ਕੋਈ ਸੰਗਤ ਆਉਂਦੀ ਹੈ ਬਕਾਇਦਾ ਤੌਰ 'ਤੇ ਗੌਰਮੈਂਟ ਵੱਲੋਂ ਪ੍ਰਬੰਧ ਕੀਤਾ ਗਿਆ ਇਹਨੂੰ ਖੋਲ੍ਹਣ ਔਰ ਬੰਦ ਕਰਨ ਦਾ। ਫਿਰ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦਾ ਇਤਿਹਾਸ, ਜਿਹੜਾ ਕਿ ਇਤਿਹਾਸ ਸੀ, ਤਵਾਰੀਖ ਕੀ ਸੀ ਇਸ ਗੁਰਦੁਆਰਾ ਸਾਹਿਬ ਦੀ, ਉਸ ਤੋਂ ਪਹਿਲੇ ਕਦੇ ਵੀ ਕਿਸੇ ਨੇ ਵੀ ਕੋਈ ਗਾਈਡ ਬੋਰਡ ਨਹੀਂ ਸੀ ਲਾਇਆ। ਸੰਗਤਾਂ ਦੀ ਅਪੀਲ ਦੇ ਉੱਤੇ ਜਦੋਂ ਅਸੀਂ ਪੁਰਜ਼ੋਰ ਅਪੀਲ ਕੀਤੀ, ਠੀਕ ਹੈ ਜੀ, ਜਦੋਂ ਅਸੀਂ ਆਪਣੀ ਫੋਟੋ ਵਾਕ ਇੱਥੇ ਲੈ ਕੇ ਆਏ ਸੀ, ਇੱਕ ਪਾਸੇ ਗੁਰਮੁਖੀ ਦੇ ਸ਼ਬਦ, ਦੂਜੇ ਪਾਸੇ ਅੰਗਰੇਜ਼ੀ ਦੇ ਵਿੱਚ ਲਿਖਿਆ ਹੋਇਆ ਕਿ ਠੀਕ ਹੈ ਜੀ, ਇਹ ਜਗ੍ਹਾ ਜਿਹੜੀ ਹੈ ਤੁਸੀਂ ਦੇਖ ਰਹੇ ਹੋ, ਇੱਥੇ ਜਿਹੜੇ ਇਤਿਹਾਸਿਕ ਜੋ ਵੀ ਇਤਿਹਾਸ ਹੈ ਗੁਰਦੁਆਰਾ ਚਵਾ ਸਾਹਿਬ ਦਾ ਉਹ ਪੂਰਾ ਜਿਹੜਾ ਉਹ ਮੈਂਸ਼ਨ ਕੀਤਾ ਗਿਆ ਸੰਗਤਾਂ ਵਾਸਤੇ, ਔਰ ਨਾਲ ਦੀ ਨਾਲ ਹੀ ਗੁਰਮੁਖੀ ਦੇ ਵਿੱਚ ਵੀ ਜਿਹੜਾ ਟੈਕਸਟ ਹੈ ਉਹ ਵੀ ਮੌਜੂਦ ਹੈ। ਠੀਕ ਹੈ ਜੀ, ਹੁਣ ਇੱਥੇ ਤੋਂ ਬਕਾਇਦਾ ਤੌਰ 'ਤੇ ਗਵਰਨਮੈਂਟ ਆਫ ਪਾਕਿਸਤਾਨ ਵੱਲੋਂ ਜਿਹੜੀ ਹੈ ਇੱਕ ਡਿਸਕਲੇਮਰ ਲਿਖਿਆ ਗਿਆ ਹੈ, ਜਿਹੜੀ ਇੰਤਬਾਹ ਲਿਖੀ ਗਈ ਹੈ ਜਾਂ ਖਬਰਦਾਰ ਕਰਕੇ ਲਿਖਿਆ ਗਿਆ ਕਿ ਇਸ ਗੁਰਦੁਆਰੇ ਨੂੰ ਅਗਰ ਕੋਈ ਨੁਕਸਾਨ ਪਹੁੰਚਾਏਗਾ ਜਾਂ ਇਸ ਬਿਲਡਿੰਗ ਨੂੰ ਕੋਈ ਨੁਕਸਾਨ ਪਹੁੰਚਾਏਗਾ ਤਾਂ ਬਕਾਇਦਾ ਤੌਰ ਦੇ ਉੱਤੇ ਉਹਦੇ ਉੱਤੇ ਕਾਰਵਾਈ ਕੀਤੀ ਜਾਏਗੀ ਕਾਨੂੰਨੀ ਤੌਰ ਦੇ ਉੱਤੇ। ਉਹ ਉੱਤੇ ਜਿਹੜਾ ਸਾਹਮਣੇ ਗੇਟ ਨਜ਼ਰ ਆ ਰਿਹਾ, ਉੱਤੇ ਜਿਹੜਾ ਗੇਟ ਨਜ਼ਰ ਆ ਰਿਹਾ ਸਾਹਮਣੇ, ਇਹ ਗੇਟ ਨੂੰ ਕਿਹਾ ਜਾਂਦਾ ਤਲਾਕੀ ਗੇਟ। ਤਲਾਕੀ ਗੇਟ ਇਹਦਾ ਨਾਂ ਕਿਉਂ ਮਸ਼ਹੂਰ ਹੋਇਆ? ਤਲਾਕੀ ਗੇਟ ਇਹਦਾ ਇਸ ਵਾਸਤੇ ਨਾਮ ਮਸ਼ਹੂਰ ਹੋਇਆ ਸੀ ਕਿ ਜਦੋਂ ਸ਼ੇਰ ਖਾਨ, ਜਿਹਨੂੰ ਕਿ ਅਲ ਮਸ਼ਹੂਰ ਸ਼ੇਰ ਸ਼ਾਹ ਸੂਰੀ ਕਿਹਾ ਜਾਂਦਾ ਸੀ, ਸ਼ੇਰ ਸ਼ਾਹ ਸੂਰੀ ਦੇ ਬੇਟੇ ਨੂੰ ਇਸ ਗੇਟ ਥਾਣੀ ਜਦੋਂ ਬਾਹਰ ਨਿਕਲਿਆ ਸੀ ਉਹਨੂੰ ਕੋਈ ਬਿਮਾਰੀ ਲਾਹਕ ਹੋ ਗਈ, ਔਰ ਬਿਮਾਰੀ ਲਾਹਕ ਹੋਣ ਤੋਂ ਬਾਅਦ ਉਹਨੇ ਹਮੇਸ਼ਾ ਤੋਂ ਇਹ ਗੇਟ ਤਿਆਗ ਦਿੱਤਾ। ਇਸ ਗੇਟ ਦੇ ਵਿੱਚੋਂ ਦੁਬਾਰਾ ਕਦੇ ਵੀ ਉਹ ਬਾਹਰ ਨਹੀਂ ਨਿਕਲਿਆ। ਇਸ ਵਾਸਤੇ ਇਹਨੂੰ ਉਹਨੇ ਕਿਹਾ ਕਿ ਲਫਜ਼ਾਂ ਦੇ ਵਿੱਚ ਮਹਿਨਾ ਹੈ ਕਿ ਤਲਾਕ ਦੇ ਦਿੱਤੀ, ਯਾਨੀ ਕਿ ਹਮੇਸ਼ਾ ਦੇ ਲਈ ਛੱਡ ਦਿੱਤਾ, ਇਸ ਲਈ ਇਹਨੂੰ ਤਲਾਕੀ ਗੇਟ ਕਿਹਾ ਜਾਂਦਾ ਹੈ ਜੀ। ਇਹ ਅੰਮ੍ਰਿਤ ਕੁੰਡ ਹੈ ਜੀ ਜਿਹਦੀ ਮੈਂ ਗੱਲ ਕਰ ਰਿਹਾ ਸੀ ਕਿ ਜਿੱਥੇ ਅੰਮ੍ਰਿਤ ਕੁੰਡ ਜਾਰੀ ਹੋਇਆ, ਅੰਮ੍ਰਿਤ ਕੁੰਡ ਤੁਸੀਂ ਦੇਖ ਲਓ ਉਸੇ ਤਰ੍ਹਾਂ ਹੀ ਪਾਣੀ ਦੁਬਾਰਾ ਨੀਲਾ, ਬਿਲਕੁਲ ਹਰਾ ਪਾਣੀ ਹੈ, ਯਾਨੀ ਕਿ ਡਰਿੰਕਏਬਲ ਹੈ ਪਾਣੀ, ਇੰਨਾ ਸਾਫ਼ ਪਾਣੀ ਹੈ। ਕਿੱਥੋਂ ਨਿਕਲ ਰਿਹਾ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਇਹ ਦੇਖ ਲਓ ਤੁਸੀਂ ਫੀਮੇਲ ਵਾਸਤੇ ਜਿਹੜਾ ਫੀਮੇਲ ਬਾਥ ਜਿਹਨੂੰ ਕਿ ਪੌਣਾ ਕਿਹਾ ਜਾਂਦਾ, ਉਹ ਪੌਣਾ ਵੀ ਜਿਹੜਾ ਉਹ ਆਪਣੀ ਅਸਲ ਹਾਲਤ ਦੇ ਵਿੱਚ ਮੌਜੂਦ ਹੈ ਜੀ। ਤੁਸੀਂ ਦੇਖ ਰਹੇ ਹੋ ਗੁਰਦੁਆਰਾ ਪਹਿਲੀ ਪਾਤਸ਼ਾਹੀ ਚਵਾ ਬਾਬਾ ਗੁਰੂ ਨਾਨਕ ਸਾਹਿਬ, ਔਰ ਤੁਸੀਂ ਇਹ ਦਰਸ਼ਨ ਕਰ ਰਹੇ ਹੋ ਸਰੋਵਰ ਸਾਹਿਬ ਦੇ। ਸਰੋਵਰ ਸਾਹਿਬ ਦੇ ਵਿੱਚ ਲੱਗੀਆਂ ਹੋਈਆਂ ਮੁਖਤਲਿਫ ਟਾਈਲਾਂ ਮੁਖਤਲਿਫ ਜਗ੍ਹਾ ਦੇ ਉੱਤੇ ਇਹਦੇ ਸਬੂਤ ਮਿਲਦੇ ਨੇ ਕਿ ਇੱਥੋਂ ਕਿੱਥੋਂ ਕਿੱਥੋਂ ਲੋਕਾਂ ਨੇ ਆ ਕੇ ਇਹਦੀ ਜਿਹੜੀ ਸੀ ਟਹਿਲ ਸੇਵਾ ਕਰਵਾਈ ਸੀ। ਬਾਣੀ ਦੇ ਸ਼ਬਦ, ਬਾਣੀ ਹੈ ਗੁਰੂ, ਗੁਰੂ ਹੈ ਬਾਣੀ, ਇਹ ਉਹ ਸ਼ਬਦ ਜਿਹੜੇ ਨੇ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਨੇ ਉਹ ਮੈਂਸ਼ਨ ਨੇ ਇਸ ਜਗ੍ਹਾ ਦੇ ਉੱਤੇ। ਠੀਕ ਹੈ ਜੀ, ਲਫਜ਼ੀ ਮੈਨੀ ਇਹ ਨਹੀਂ ਬਣਦੇ ਇਹਦੇ, ਵੈਸੇ ਮੈਂ ਗੱਲ ਕਰ ਰਿਹਾ ਵਾਂ ਇੱਥੋਂ ਜਿਹੜਾ ਇਹ ਸੀੜੀਆਂ ਉਤਰਦੀਆਂ ਨੇ ਔਰ ਉਸ ਜਗ੍ਹਾ ਤੋਂ ਕੁੰਡ ਜਾਰੀ ਹੁੰਦਾ, ਇਹ ਅੰਮ੍ਰਿਤ ਕੁੰਡ ਹੈ ਜੀ। ਠੀਕ ਹੈ ਜੀ, ਚਾਰੋਂ ਪਾਸੇ ਟਾਇਲਸ ਜਿਹੜੀਆਂ ਨੇ ਇਹਦੇ ਬਕਾਇਦਾ ਤੌਰ ਦੇ ਉੱਤੇ ਗੁਰਮੁਖੀ ਦੇ ਵਿੱਚ ਇਹ ਲਿਖਿਆ ਹੋਇਆ ਸੀ, ਆਪਣੇ ਕੋਲੋਂ ਨਹੀਂ ਕਹਿ ਰਹੇ, ਗੁਰੂ ਖੰਡਾ ਬਣਿਆ ਹੋਇਆ, ਨਾਲ ਹੀ ਅੰਮ੍ਰਿਤ ਕੁੰਡ ਵੀ ਲਿਖਿਆ ਹੋਇਆ ਇਹਦੇ ਵਿੱਚ। ਹਾਂਜੀ ਜੀ,
ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਗੁਰੂ ਘਰ ਦੀ ਸੇਵਾ ਦੇਖ ਕੇ ਉਤਲੇ ਫਲੋਰ ਹਲੇ ਰੈਨੋਵੇਟ ਹੋਣੇ ਨੇ ਪ੍ਰੋਪਰ ਤਰੀਕੇ ਨਾਲ, ਲੇਕਿਨ ਦੋ ਫਲੋਰ ਜਿਹੜੇ ਨੇ ਯਾਨੀ ਕਿ ਗਰਾਊਂਡ ਔਰ ਫਸਟ ਫਲੋਰ ਹੋ ਗਿਆ, ਔਰ ਜਿਹੜਾ ਉੱਤੇ ਸੈਕਿੰਡ ਫਲੋਰ ਯਾਨੀ ਕਿ ਜਿਹਨੂੰ ਥਰਡ ਫਲੋਰ ਆਪਾਂ ਕਹਾਂਗੇ, ਉਹ ਵਾਲਾ ਜਿਹੜਾ ਥੋੜ੍ਹਾ ਜਿੰਨਾ ਹਲੇ ਕੰਮ ਰਹਿੰਦਾ ਉਹਦਾ ਬਾਕੀ। ਠੀਕ ਹੈ ਜੀ, ਆਹ ਦੇਖੋ ਤੁਸੀਂ ਜਿਸ ਤਰ੍ਹਾਂ ਕਿ ਮੈਂ ਉਸ ਵੇਲੇ ਟੁੱਟ ਭੱਜ ਤੋਂ ਦਿਖਾਈ ਸੀ, ਉਹ ਚੀਜ਼ਾਂ ਜਿਹੜੀਆਂ ਨੇ ਉਹ ਤਕਰੀਬਨ ਹੁਣ ਆਲਮੋਸਟ ਜਿਹੜੀਆਂ ਨੇ ਉਹ ਰੈਨੋਵੇਟ ਹੋ ਚੁੱਕੀਆਂ ਨੇ। ਫਿਰ ਉਸ ਤੋਂ ਬਾਅਦ ਤੁਸੀਂ ਇਹ ਦੇਖੋ, ਇਹਦੇ ਐਂਸ਼ੀਅੰਟ ਯਾਨੀ ਕਿ ਪੁਰਾਣਾ ਹੋਣ ਦੇ ਸਬੂਤ ਜਿਹੜੇ ਨੇ, ਪਹਿਲੇ ਥੱਲੇ ਜਿਹੜਾ ਸਟੋਨ ਲੱਗਾ ਹੈ, ਇੱਥੋਂ ਹੀ ਉੱਤੇ ਜਿਹੜਾ ਇਹ ਰਸਤਾ ਜਿਹੜਾ ਇਹ ਫਸਟ ਫਲੋਰ ਨੂੰ ਜਾਂਦਾ ਗੁਰਦੁਆਰਾ ਸਾਹਿਬ ਦੇ। ਔਰ ਸਾਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਅੰਦਰੋਂ ਤੁਹਾਨੂੰ ਨਹੀਂ ਦਿਖਾ ਰਹੇ, ਲੇਕਿਨ ਇਹ ਪ੍ਰੋਪਰ ਤੌਰ 'ਤੇ ਕਿ ਪ੍ਰਜ਼ਰਵ ਹੋ ਗਿਆ, ਇੰਨਾ ਹੀ ਕਾਫੀ ਹੈ ਸਾਡੇ ਲਈ। ਓਕੇ, ਅੱਗੇ ਤੁਸੀਂ ਥੋੜ੍ਹਾ ਜਿੰਨਾ ਅਸੀਂ ਤੁਹਾਨੂੰ ਵੈਸਟ ਵਾਲੀ ਸਾਈਡ ਤੋਂ ਹੋ ਕੇ ਜਿਸ ਪਾਸੋਂ ਬਾਬਾ ਗੁਰੂ ਨਾਨਕ ਸਾਹਿਬ ਇਸ ਜਗ੍ਹਾ 'ਤੇ ਆਏ ਸਨ, ਲਓ ਜੀ ਇਹ ਫੋਲੀ ਬਿਲਡਿੰਗ ਹੈ। ਠੀਕ ਹੈ ਜੀ, ਇਹ ਵੈਸਟ ਸਾਈਡ ਤੋਂ ਜਿਹੜੀ ਹੈ ਉਹ ਵਿਊ ਹੈ। ਕਦੇ ਇਹ ਐਂਟਰੈਂਸ ਹੁੰਦੀ ਸੀ, ਉਹ ਜਿਹੜਾ ਟੁੱਟਾ ਹੋਇਆ ਦਰਵਾਜ਼ਾ ਤੁਹਾਨੂੰ ਨਜ਼ਰ ਆ ਰਿਹਾ, ਇੱਕ ਪਾਰਟ ਖਲੋਤਾ ਹੋਇਆ। ਕਦੇ ਇੱਥੇ ਯਾਤਰੀ ਨਿਵਾਸ ਹੁੰਦੇ ਸੀ, ਉਹਦੇ ਇਹ ਨਿਸ਼ਾਨਾਤ ਜਿਹੜੇ ਨੇ ਪੁਰਾਣੇ ਐਂਸ਼ੰਟ ਉਹ ਵੀ ਮੌਜੂਦ ਨੇ। ਔਰ ਪਿੱਛੇ ਉਹ ਤੁਸੀਂ ਜਿਹੜਾ ਗੇਟ ਦੇਖ ਰਹੇ ਹੋ, ਉਹ ਰੋਹਤਾਸ ਫੋਰਟ ਦਾ ਤਲਾਕੀ ਗੇਟ ਹੈ ਜੀ। ਬਹੁਤ ਹੀ ਵਧੀਆ ਤਰੀਕੇ ਨਾਲ ਕਾਰ ਸੇਵਾ ਜਿਹੜੀ ਹੈ ਉਹ ਤਕਰੀਬਨ 70% ਕਹਿ ਲਵੋ ਤੁਸੀਂ, 30% ਜਿਹੜਾ ਉਹ ਬਾਕੀ ਰਹਿ ਗਿਆ, ਔਰ ਉਮੀਦ ਕਰਦਾ ਹਾਂ 30% ਜਿਹੜਾ ਇਹ ਵੀ ਮੁਕੰਮਲ ਹੋ ਜਾਏਗਾ। ਹਾਂਜੀ ਜੀ, ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ ਸ਼ਾਹਿਦ ਸ਼ਬੀਰ। ਹੋਪ ਐੜਾ ਖੜਾਕ ਸੀ ਇੱਕਦਮ ਰੈਨੋਵੇਸ਼ਨ ਦਾ, ਬੜੇ ਲੋਕ ਆਏ, ਬੜੇ ਲੋਕਾਂ ਨੇ ਇਹਦੀ ਐਕਸਪਲੇਨ ਕੀਤੀ ਹਿਸਟਰੀ ਵੀ, ਔਰ ਸਾਰਾ ਕੁਛ ਕੀਤਾ। 2015 ਤੋਂ ਬਾਅਦ ਮੇਰੀ ਇਹ ਦੁਬਾਰਾ ਪਹਿਲੀ ਵੀਡੀਓ ਹੈ। ਠੀਕ ਹੈ, ਬਾਕੀ ਕੋਈ ਆਏ ਹੋਣਗੇ, ਮੈਨੂੰ ਉਸ ਚੀਜ਼ ਦਾ ਕੋਈ ਗਰਜ਼ ਨਹੀਂ ਹੈ, ਲੇਕਿਨ ਫਿਰ ਮੈਂ ਕਹਾਂਗਾ ਕਿ ਚੰਗਾ ਕਾਰਜ ਕੋਈ ਵੀ ਕਰੇ ਤਾਂ ਤਾਰੀਫ ਕਰਨੀ ਚਾਹੀਦੀ ਹੈ, ਚੰਗਾ ਕੰਮ ਕੋਈ ਵੀ ਕਰੇ। ਖਾਲਸਾ ਪੰਥ ਨੇ ਇਹ ਬਹੁਤ ਗੁੱਡ ਸਟੈਪ ਲਿੱਤਾ, ਕਾਹਦੇ ਵਾਸਤੇ ਲਿੱਤਾ, ਸੰਗਤਾਂ ਦੇ ਦਰਸ਼ਨ ਦੀਦਾਰੇ ਵਾਸਤੇ ਕੀਤਾ। ਔਰ ਮੈਂ ਹੀ ਕਹਾਂਗਾ ਕਿ ਹੁਣ ਉਹ ਵਕਤ ਆ ਗਿਆ ਜਿਹਦੇ ਮੁਤਲਕ ਸੰਗਤਾਂ ਕਹਿੰਦੀਆਂ ਸਨ, ਸੁਬਹਾ ਸ਼ਾਮ ਦੀਆਂ ਅਰਦਾਸਾਂ ਕਰਦੀਆਂ ਸਨ ਸੰਗਤਾਂ, ਕਿ ਖਾਲਸਾ ਜੀ ਨੂੰ ਗੁਰੂ ਘਰਾਂ ਦੇ ਉਹਨਾਂ ਦੇ ਦਰਸ਼ਨ ਅਤੇ ਦੀਦਾਰੇ ਖੁੱਲ੍ਹੇ ਬਖਸ਼ੋ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ ਹੈ। ਅਤੇ ਮੇਰਾ ਖਿਆਲ ਹੈ ਕਿ ਹੁਣ ਸੰਗਤਾਂ ਨੂੰ ਦੁਆ ਹੋਰ ਥੋੜ੍ਹੀ ਜਿਹੀ ਸਟਰੋਂਗਲੀ ਕਰਨੀ ਚਾਹੀਦੀ ਹੈ, ਤਾਂ ਕਿ ਅਸੀਂ ਜਿਹੜੀ ਆਪਣੀ ਵੋਇਸ ਰਾਈਜ਼ ਅਪ ਕਰ ਰਹੇ ਸਾਂ। ਗੁਰਦੁਆਰਾ ਪਹਿਲੇ ਹੀ ਪਾਤਸ਼ਾਹ ਯਾਨੀ ਕਿ ਪਹਿਲੇ ਪਾਤਸ਼ਾਹ ਦੇ ਨਾਮ 'ਤੇ ਬਾਬਾ ਗੁਰੂ ਨਾਨਕ ਸਾਹਿਬ ਦੇ ਨਾਮ 'ਤੇ ਜਿੰਨੇ ਵੀ ਗੁਰਦੁਆਰੇ ਉਹ ਸਾਰੇ ਹੋਏ ਨੇ, ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੀ ਫਿਲਮਿੰਗ, ਉਹਨਾਂ ਦੀ ਡਾਕੂਮੈਂਟਰੀਜ਼ ਔਰ ਫਾਈਨ ਕਿਸਮ ਦੀਆਂ ਵੀਡੀਓਜ਼ ਤੁਹਾਡੇ ਤੱਕ ਲੈ ਕੇ ਆਵਾਂਗੇ। ਲੇਕਿਨ ਤੁਸੀਂ ਉਹਦੇ 'ਤੇ ਆਪਣੀ ਫੀਡਬੈਕ ਦੇਣੀ ਹੈ, ਉਹਦੇ ਬਾਰੇ ਤੁਸੀਂ ਅਥੈਂਟਿਸਿਟੀ ਦੱਸਣੀ ਹੈ, ਉਹਦੇ ਮੁਤਲਕ ਸਾਨੂੰ ਸਾਰਾ ਕੁਛ ਗਾਈਡ ਕਰਨਾ। ਉਹ ਪ੍ਰੋਗਰਾਮ ਮੈਂ ਜਲਦੀ ਲੈ ਕੇ ਆਵਾਂਗਾ। ਮੈਂ ਤੁਹਾਨੂੰ ਥੋੜ੍ਹੀ ਦੇਰ ਪਹਿਲੇ ਇੰਟਰੋਡਿਊਸ ਕਰਵਾਇਆ ਆਪਣੇ ਦੋਸਤ ਮੀਆਂ ਮੁਹੰਮਦ ਸੁਹੇਲ ਸਾਹਿਬ ਨੂੰ, ਮੀਆਂ ਸੁਹੇਲ ਇਕਬਾਲ ਸਾਹਿਬ ਨੂੰ, ਅਤੇ ਮੀਆਂ ਸੁਹੇਲ ਸਾਹਿਬ ਜਿਹੜੇ ਮੇਰੇ ਨਾਲ ਹੋਣਗੇ, ਅਸੀਂ ਰਲ ਕੇ ਐਲਾ ਉਪਰਾਲਾ ਕਰਨ ਲਈ ਜਾ ਰਹੇ ਹਾਂ। ਉਮੀਦ ਕਰਦਾ ਹਾਂ ਜਿਸ ਤਰ੍ਹਾਂ ਤੁਸੀਂ ਪੰਜਾਬ ਹੈਰੀਟੇਜ ਦਾਸਤਾਨ ਨੂੰ ਪ੍ਰਮੋਟ ਕੀਤਾ, ਜਿਸ ਤਰ੍ਹਾਂ ਖਾਲਸਾ ਰਾਜ ਫੁੱਟਸਟੈਪਸ ਇਨ ਪਾਕਿਸਤਾਨ ਨੂੰ ਕੀਤਾ, ਜਿਸ ਤਰ੍ਹਾਂ ਤੁਸੀਂ ਸੇਵ ਹਿਸਟੋਰੀਕਲ ਪਲੇਸਿਸ ਆਫ ਪਾਕਿਸਤਾਨ ਨੂੰ ਕੀਤਾ, ਔਰ ਸ਼ਾਹਿਦ ਸ਼ਬੀਰ ਆਫਿਸ਼ੀਅਲ ਨੂੰ ਵੀ ਕਰ ਰਹੇ ਹੋ, ਐਸੇ ਹੀ ਤਰ੍ਹਾਂ ਤੁਸੀਂ ਆਉਣ ਵਾਲੇ ਜਿਹੜੇ ਨੇ ਉਹਦਾ ਨਾਮ ਵੀ ਤੁਸੀਂ ਸੁਜੈਸਟ ਕਰਨਾ। ਵੈਸੇ ਤਾਂ ਅਸੀਂ ਕਹਿੰਦੇ ਹਾਂ ਕਿ ਬਾਬਾ ਗੁਰੂ ਨਾਨਕ ਸਾਹਿਬ ਦੀ ਚੌਥੀ ਉਦਾਸੀ। ਠੀਕ ਹੈ ਜੀ, ਫਿਰ ਤਾਂ ਇਹ ਵੀ ਕਹਾਂਗੇ ਇਨ ਦੀ ਫੁੱਟਸਟੈਪਸ ਆਫ ਬਾਬਾ ਗੁਰੂ ਨਾਨਕ ਸਾਹਿਬ। ਫਿਰ ਇਹ ਵੀ ਕਹਾਂਗੇ ਅਸੀਂ ਕਿ ਲਾਸਟ 20 ਈਅਰਸ ਆਫ ਦਾ ਬਾਬਾ ਗੁਰੂ ਨਾਨਕ ਸਾਹਿਬ। ਇਹ ਮੁਖਤਲਿਫ ਨਾਮਾਂ ਦੇ ਨਾਲ ਹੋ ਸਕਦਾ, ਲੇਕਿਨ ਇਹਦੇ 'ਚੋਂ ਜਿਹੜਾ ਵੀ ਨਾਮ ਤੁਹਾਨੂੰ ਸੂਟੇਬਲ ਲੱਗੇ, ਤੁਸੀਂ ਆਪਣੀ ਸਾਨੂੰ ਜ਼ਰੂਰ ਰਾਏ ਭੇਜਣਾ। ਤੁਸੀਂ ਇਹਦਾ ਅਨਵਾਨ, ਇਹਦਾ ਟਾਈਟਲ ਜਿਹੜਾ ਉਹਨੂੰ ਸਿਲੈਕਟ ਕਰਨ ਵਿੱਚ, ਜਿਹਦੇ 'ਚ ਖਾਲਸਾ ਪੰਥ ਜ਼ਿਆਦਾ ਖੁਸ਼ ਹੋਏਗਾ, ਜਾਂ ਖਾਲਸਾ ਪੰਥ ਚਾਹੇਗਾ ਕਿ ਵੀ ਇਹਦਾ ਨਾਮ ਉਹ ਅਸੀਂ ਉਸਾਰੀਏ ਇਸ ਡਾਕੂਮੈਂਟਰੀ ਦਾ, ਤਾਂ ਪਲੀਜ਼ ਮੈਂ ਕਹਾਂਗਾ ਕਿ ਅਸੀਂ ਇਹ 550 ਈਅਰਸ ਆਫ ਬਾਬਾ ਗੁਰੂ ਨਾਨਕ ਸਾਹਿਬ ਦੇ ਤੁਹਾਨੂੰ ਪਹਿਲੇ ਹੀ ਢੇਰੋ ਢੇਰ ਉਹਨਾਂ ਦੇ ਅਮਾਗਮ ਦੀਆਂ, ਦੁਨੀਆਂ ਦੇ ਵਿੱਚ ਆਉਣ ਦੀਆਂ, ਉਹਨਾਂ ਦੀ ਜਨਮ ਪੂਰਬ ਦੀਆਂ ਤੁਹਾਨੂੰ ਲੱਖਾਂ ਲੱਖ ਵਧਾਈਆਂ। ਔਰ ਪੂਰੀ ਸੰਗਤਾਂ ਨੂੰ ਮੈਨੂੰ ਮੇਰੇ ਵੱਲੋਂ ਇਹ ਮੈਸੇਜ ਹੈ, ਤੁਸੀਂ ਹੁੰਮ ਹੁਮਾ ਕੇ 550 ਸਾਲਾ ਗੁਰੂ ਪੂਰਬ ਦੇ ਉੱਤੇ ਪਾਕਿਸਤਾਨ ਆਓ, ਔਰ ਆਪਣੇ ਵਿਛੜੇ ਹੋਏ ਗੁਰੂ ਘਰਾਂ ਦੇ ਖੁੱਲ੍ਹੇ
दर्शन ते दिदारे करो। मैं हाँ तुहाडा अपना होस्ट बाबा जी शाहिद शबीर और तुसी देख रहे हो शाहिद शबीर ऑफिशियल। और एक चीज़ होर गल दसदा चलना कि यह वीडियो जी है वह प्रॉपर्टी है शाहिद शबीर बाबा जी की। सो यू हैव द राइट टू शेयर बट विद ओरिजिनल लिंक। डू नॉट बी कॉपी पेस्ट, डू नॉट बी डाउनलोड और डू नॉट बी शेयर टू डायरेक्टली ऑन योर यूट्यूब पेज और योर फेसबुक पेज, अदरवाइज आई विल बी टेक अ लीगल एक्शन। ठीक है जी, तो नाल दी नाल कहांगा कि इस वीडियो नू टेरां दे टेर शेयर करो ताकि तुहाडी जिहड़ी श्रद्धा सी, तुहाडा जिहड़ा मान सी वह वध गया जदों यह मैसेज दा मैनू लोगों ने कहा कि तुसी वॉइस एक राइज अप करो। वह वॉइस हो गई राइज अप, चीज़ा हो गई प्रिजर्व, हुण खालसा पंथ आवे और खुले दर्शन दे दारे करे। रब रखा जी।